ਬੰਦਾ ਨਾਚੀਜ਼ ਅਫਤਾਬ ਸਿਆਲ ਦੀ ਤਰਫ ਅਸਲਾਮ ਵਾਲੇਕੁਮ ਔਰ ਸੀਨੀਅਰ ਸ਼ਰਾਇ ਕਰਾਮ ਦੀ ਇਜਾਜ਼ਤ ਲੈਂਦੇ ਹੋਇਆ ਬਾਬਾ ਜੀ ਨਾ ਇੱਥੇ ਫੁੱਟੇ ਨਾ ਉੱਥੇ ਆਂਜਨ ਤੇਰੇ ਮੱਥੇ ਤੇ ਕਿਸ ਤੂੰ ਆਂਜਨ ਨਾ ਇੱਥੇ ਫੁੱਟੇ ਨਾ ਉੱਥੇ ਆਂਜਨ ਤੇਰੇ ਮੱਥੇ ਤੇ ਕਿਸ ਤੂੰ ਵਾਂਜਨ ਅਫਤਾਬ ਅੱਲਾ ਤੇ ਪਿਆਦਾ ਜੁ ਚਾਰ ਸੁਨਤ ਤੇ ਫਰਜ਼ ਪਾਂਜਨ ਸਾਜੀ ਪੀਆਂ ਦੀ ਪੀ ਤੇ ਪਲਣਾ ਪੀਆਂ ਦੇ ਲੇਖ ਵਿੱਚ ਜਨਾਬ ਮਲਾਈ ਸਾਹਿਬ ਪੀਆਂ ਦੀ ਪੀ ਤੇ ਪਲਣਾ ਪੀਆਂ ਦੇ ਲੇਖ ਵਿੱਚ ਜੀਆਂ ਦੇ ਹੱਕ ਮਰੀ ਗਏ ਜੀਆਂ ਦੇ ਲੇਖ ਵਿੱਚ ਅਫਤਾਬ ਏ ਕਿਆਮਤ ਵੇਲੇ ਜੂ ਨਹੀਂ ਸਿਜਾਣੀ ਬਾਬੇ ਚ ਖੋਟ ਰੱਖਿਆ ਦੀਆਂ ਦੇ ਲੇਖ ਵਿੱਚ ਮਿਹਰਬਾਨੀ ਜੀ ਬਾਬਾ ਜੀ ਸੋਝਦੇ ਇਸ ਤੇ ਦਿਸਦੀ ਹੈ ਤਾਂ ਹੀ ਮੈਨੂੰ ਤੇ ਤਾਂ ਹੀ ਠਰਦਾ ਹਾਂ ਗੁਸਤਾਨ ਵਿੱਚ ਸੋਝਦੇ ਇਸ ਤੇ ਦਿਸਦੀ ਹੈ ਤਾਂ ਹੀ ਮੈਨੂੰ ਤੇ ਤਾਂ ਹੀ ਠਰਦਾ ਹਾਂ ਗੁਸਤਾਨ ਵਿੱਚ ਬਰੀ ਨਹੀਂ ਮਨਖੀ ਵਣ ਜੋਗੇ ਦੀ ਅੱਖ ਫੇਰੀਏ ਜਦਣ ਜਹਾਨ ਵਿੱਚ ਔਰ ਇਸੇ ਔਲ ਤੂੰ ਨਹੀਂ ਅਫਤਾਬ ਕਰੀਂਦੇ ਜੋ ਹੁੰਦੇ ਲੇਖੇ ਹੈ ਨੁਕਸਾਨ ਵਿੱਚ ਕਹਿ ਬਣਨਾ ਆਸਰਾ ਡਾਂਦਿਆਂ ਦਾ ਤੇ ਕਹਿੰਦੀ ਡਾਣੀ ਆਂ ਜਰਮਾਨ ਵਿੱਚ ਦੋਸਤੋ ਆਖਰੀ ਸ਼ੇਰ ਭਾਈਜਾਨ ਬਾਵੇਂ ਨਜ਼ਰ ਜਹਾਨ ਨੂੰ ਨਾ ਉਸੀ ਹੋਏ ਗੈਬ ਜਹਾਨ ਤੇ ਰਾਣਾ ਹੈ ਬਾਵੇਂ ਨਜ਼ਰ ਜਹਾਨ ਨੂੰ ਨਾ ਉਸੀ ਹੋਏ ਗੈਬ ਜਹਾਨ ਤੇ ਰਾਣਾ ਹੈ ਪਿਆ ਐਬ ਨੂੰ ਐਬ ਅਫਤਾਬ ਦਿਸੀਂਦਾ ਹੈ ਬੇਐਬ ਜਹਾਨ ਤੇ ਰਾਣਾ ਹੈ ਔਰ ਮੱਲੋ ਅਮਰ ਜੂ ਅਮਰ ਖੁਦਾ ਕੀਤਾ ਹੈ ਉਹਦੇ ਲੈਬ ਜਹਾਨ ਤੇ ਰਾਣਾ ਹੈ ਜਗ ਤੈਬ ਦੀ ਮੌਤ ਨੂੰ ਸਿੱਖਣਾ ਹੈ ਤੇ ਵਦਾ ਤੈਬ ਜਹਾਨ ਤੇ ਰਾਣਾ ਵਸਲਾਮ ਜੀ ਮਿਹਰਬਾਨੀ ਸਰ ਮਿਹਰਬਾਨੀ ਭਾਈ ਬਾਵੇਂ ਨਜ਼ਰ ਜਹਾਨ ਨੂੰ ਨਹੀਂ ਆਉਂਦਾ ਹੋਏ ਗੈਬ ਜਹਾਨ ਤੇ ਰਾਣਾ ਹੈ ਪਿਆ ਐਬ ਨੂੰ ਐਬ ਅਫਤਾਬ ਦਿਸੀਂਦਾ ਹੈ ਬੇਐਬ ਜਹਾਨ ਤੇ ਰਾਣਾ ਹੈ ਔਰ ਮੱਲੋ ਅਮਰ ਜੂ ਅਮਰ ਖੁਦਾ ਕੀਤਾ ਹੈ ਉਹਦੇ ਲੈਬ ਜਹਾਨ ਤੇ ਰਾਣਾ ਹੈ ਜਗ ਤੈਬ ਦੀ ਮੌਤ ਨੂੰ ਸਿੱਖਣਾ ਹੈ ਤੇ ਵਦਾ ਤੈਬ ਜਹਾਨ ਤੇ ਰਾਣਾ ਹੈ ਬਾਬਾ ਜੀ ਤੱਤੀ ਵਾਹ ਤੂੰ ਪੁੱਤਰ ਬਚਾਇਓ ਉਸ ਪਰ ਅੱਗ ਨਾਲ ਵਲਿੰਦੀ ਧੀ ਰਹੀ ਤੱਤੀ ਵਾਹ ਤੂੰ ਪੁੱਤਰ ਬਚਾਇਓ ਉਸ ਪਰ ਅੱਗ ਨਾਲ ਵਲਿੰਦੀ ਧੀ ਰਹੀ ਕੰਡ ਕਰਕੇ ਖਾਨੇ ਕਾਬੇ ਨੂੰ ਵਗ ਨਾਲ ਵਲਿੰਦੀ ਧੀ ਰਹੀ ਔਰ ਹੱਕ ਮਾਰਫਤਾ ਮਰਾਇਓ ਉਸ ਨਾ
ਰੱਗ ਨਾਲ ਵਲਿੰਦੀ ਧੀ ਰਹੀ ਹਾਈ ਜ਼ੀਨਤ ਕਈ ਦਿਆਂ ਲੇਖਾਂ ਦੀ ਪੱਗ ਨਾਲ ਵਲਿੰਦੀ ਦੇ ਰਹੀ ਆਕਬ ਭਾਈ ਮਿਹਰਬਾਨੀ ਰਾਜ ਸਾਹਿਬ ਆਕਬ ਭਾਈ ਤੈਨੂੰ ਦੁੱਖ ਦੂਜੇ ਅਫਤਾਬ ਬਚਾਇਆ ਖਿੰਡੇ ਅਬਰ ਦਾ ਕਦ ਨੂੰ ਦਿਸਿਆ ਉਸਾ ਜੀ ਤੁਹਾਡੀ ਜੋਲੀ ਸ਼ੇਰ ਰੱਖਦਾ ਤੈਨੂੰ ਦੁੱਖ ਦੂਜੇ ਅਫਤਾਬ ਬਚਾਇਆ ਖਿੰਡੇ ਅਬਰ ਦਾ ਕਦ ਨੂੰ ਦਿਸਿਆ ਤੇਰੇ ਜ਼ੁਲਮ ਤੂੰ ਸਿਰ ਚੂ ਕੱਢਦਾ ਹੈ ਤਾਂ ਹੀ ਸਬਰ ਦਾ ਕਦ ਨੂੰ ਦਿਸਿਆ ਔਰ ਮੇਰੀ ਚੁੱਪ ਸਰਾ ਜਾਈ ਤਾਂ ਹੀ ਪਾਰੂ ਕੀਤੇ ਜਬਰ ਦਾ ਕਦ ਨੂੰ ਦਿਸਿਆ ਪੱਪਾ ਬਾਹਰ ਖਲੋ ਕੇ ਖਟਿਆਈ ਜਦਾ ਕਬਰ ਦਾ ਕਦ ਨੂੰ ਦਿਸਿਆ ਆਕੇ ਭਾਈ ਆਖਰੀ ਸ਼ੇਰ ਕੇ ਜ਼ਾਤਾਂ ਅੱਲਾ ਪਾਕ ਦੀ ਵੰਡੇ ਹਰ ਗੈਰਤਮੰਦ ਬੰਦੇ ਦੀ ਨਜ਼ਰ ਸ਼ੇਰ ਹੈ ਜੀ ਜ਼ਾਤਾਂ ਅੱਲਾ ਪਾਕ ਦੀ ਵੰਡੇ ਜ਼ਰਫ ਦੀ ਕਮੀ ਵੇਖੀ ਕਰ ਸਮਝ ਕੇ ਆਪਣੀ ਮਾਂ ਦਾ ਸਦਕਾ ਕਹਿੰਦੀ ਅੰਮੀ ਵੇਖੀ ਕਰ ਜ਼ਾਤਾਂ ਅੱਲਾ ਪਾਕ ਦੀ ਵੰਡੇ ਜ਼ਰਫ ਦੀ ਕਮੀ ਵੇਖੀ ਕਰ ਸਮਝ ਕੇ ਆਪਣੀ ਮਾਂ ਦਾ ਸਦਕਾ ਕਹਿੰਦੀ ਅੰਮੀ ਵੇਖੀ ਕਰ ਔਰ ਅਫਤਾਬ ਹਿਸਾਬ ਬਰਾਬਰ ਹੋਸੈਨ ਜਿਹੜਾ ਗੱਡਣਾ ਹੀ ਚਾਹ ਕੇ ਮਰਨਾ ਹੀ ਜਿਹੜੀ ਅੱਖ ਨਾਲ ਆਪਣੀ ਵੇਨਾ ਆਰਤੀ ਜੰਮੀ ਵੇਖੀ ਕਰ ਅਸਲਾਮ ਜੀ।